3, 2, 1 चला चला मेरी गल सुना क्योंकि मुर्गा मैन आयो क्योंकि हाँ मुर्गा मैन हाँ चिकन मैन आंट मैन हो वा एक वो मुर्गा मैन नीचे उधर ना ये इधर क्या नो अंग्रेजी में क्या कहा इधर मुर्गा था यार इधर मुर्गा था ललकारी भी आये मार दे कॉक मैन आयो इधर मुर्गा था ललकारी भी आये मार दे जब मैं दारू डक्के हूँ ना दारू अजकल जिम्मे तुम्हें पता भी आम आदमी पार्टी ने पंजाब दी सारी प्रॉब्लम सॉल्व कर दी ठीक है सारे कातल फड़ ले नशे वाले फड़ ले बेअदबी वाले फड़ ले ठीक है जिन्नी प्रॉब्लम सब सॉल्व करती हैं हूँ वो सीधा भी जी बस हूँ हथियार मगर पै गए जे तुम पिस्तौल वाली फोटो पाई जब तो 5 साल पहला पाई थी तो सू फिर थाने दा ओ ताही मेरा वो फ्रेंड कह रहा मैनू कह रहा संदीप कह रहा उड़ा मा हाँ कह रहा भाई मैं कहा यो मतलब 2 साल पहला पाई भी 3-4 साल पहला भी उस गिर पिस्टल गिर इस तरह फोटो है इस तरह करका ओ ऐ ना करवे एदा भी केस है सॉरी मतलब इस तरह करका यहां बंदूक ला लियो अपने आप इस तरह करका मेरे 2-3 यार दोस्तों के अकाउंट डिलीट हो गए पता क्या करना चाहिए मैं जल्दी जल्दी हटा दे भगवंत मार के बंदे आने लग रहे एक मुंडा कैब करके गया दसदा ही कहना भी मैं कैब करके गया भी ड्राइवर यार मैनू कहना भी देख यार प्रधान मैं फेसबुक चलाऊंगा भी मैं पहला एक बार पाई सी यार करे भी बापू बोली दनाली नाल फोटो भी हूं मैनू ऐ नहीं पता भी डिलीट कितों हुंदी है यार सच्ची परचा हो जाऊगा कहना उहदा फोन फड़ के फिर मैं डिलीट करी गरीब बंदा कहना कर मेरा फोन स्विच ऑफ करके रख दे कहना फिर उन्होंने पता नहीं लगेगा बहुत वधिया सलाह दी है भी मेरा क्वेश्चन यह है भी चल ठीक है ये कहते हैं भी जो लाइसेंसेबल हथियार ने बेसिकली वो कैंसल कर रहे हैं मैंने ए दस जे एक्चुअली हथियार वाला क्राइम करते हैं गैंगस्टर उन्होंने को लाइसेंस वाले होंगे या वो ये रूल देख के भी नहीं हुए भगवंत मान ने मना करता हथियार वाली भी चल आप हथियार मोड़े उन्हें जाके जो हूं तक कतल जिन्हें भी हुए हैं वो सिर्फ सूरी का कतल हो लाइसेंस हथियार दूजे की गल जो एक्चुअली क्राइम ने ठीक है वो हमें मैंने दस भी ये तो गल हो गई भी ऐड आ रही है भी अपने घर वाले को कुटना मना है तो जो बंद घर वाली कुटते हैं अच्छा कुटते नहीं होंगे प्लान बनाया भी आप संदीप बैंक लुटते हैं वो यार पहला लाइसेंस बनाना पऊंगा मैं भी लग रहा कि जिड़े और फिर तो उन्हें भी लिया कि पिंड का जो थोड़ा देखी जाऊ बघेरे ने लिया ही पहला लाइसेंस बघेरा भी तो लाइसेंस वाली पिस्तौल वाले गया सिंदर लुटन मैं और पिस्तौल उन्होंने कितों मिल गया पिंड चार आपका ही से जित तक मैं हिसाब भी अक्या उक्या होगा वो कोई फाइनैशियल ट्रबल होगी या होता कोई तरीका है नहीं फड़ेगा तो फड़ेगा जो सारे फरौती फरूती मंगने वाले या बदुखा बदुखा दिखागा लोगों पर समान लुटने वाले या इवो जिद उन्होंने न्यूज देखी होनी घर बैठे इस तरह डिस्कशन कर रहे होने भी पहला तो न्यू कह रहे होने भी आप किस तरह गड्डी के अग्गे मोटरसाइकिल ला लेंगे रोका चोरी कर लेंगे फिर सरबजीत यार अपना आधार कार्ड चक ले दो फोटो लॉजिक है कल मान लै किसी ने चोरी की गड्डी कोई बंदा मारता ठीक है फिर कल कहेंगे लाइसेंस वाले करा लाउड नहीं ये तो यही लॉजिक होया ना भी मारता बंदे इलीगल हथियार नाल रहे ने ते बैन तुसी लीगल हथियार कर रहे होंगे कल तो फिर वही गल होगी तेरी कार चोरी होगी तेरी कार ने मर्डर करता जिन्ना को एक्चुअली आरसीआ ने खरीदी हुई कार करेंगे ना कार कल तो अलाउड नहीं ना रॉबरी वाले बंदे प्लान बनाने की जगह सरजीत वर्गे नु बई कल नु दो फोटो स्टेट आधार कार्ड की एक अपना वोटर लाइसेंस अरे एक अपनी पासपोर्ट साइज फोटो दो ये सोच के देना सरजीत मार्केट कोई बंदा मार्केट जा रहा हैगा उन्हें रज के कुटया ठीक है उन्हें भी चल मतलब पैसे लुटणगे उहदा बटुआ खोलिया उहदे बटुए च कुछ नहीं कढ्या आधार कार्ड कढ लिया ਉਹਦੇ ਪੈਸੇ ਨੂੰ ਦੇਤੇ ਵੀ ਲੈ ਜਾਕ ਲੈਂਦੇ ਤੇਰੇ ਨਾਮ ਆਪਾਂ ਬਣਵਾਉਂਗੇ ਲਾਇਸੈਂਸ ਨਕਲੀ ਨਾ ਮੈਂ ਉਹੀ ਗੱਲ ਕਰਦਾ ਨਾ ਕਿ ਮਤਲਬ ਇਹ ਤਾਂ ਜਮੀ ਹੁੰਦਾ ਨਾ ਕਿ ਵੀ ਇਹਨਾਂ ਨੂੰ ਹੋਰ ਕੋਈ ਕੰਮ ਨਹੀਂ ਸੁੱਝਿਆ ਹੈਗਾ ਤਾਂ ਬਸ ਇੱਧਰ ਨੂੰ ਹੋ ਲਿਆ ਹੁਣ ਇਹ ਚਲੋ ਓਏ ਮਤਲਬ ਉਹੀ ਇੱਕ ਇਹਨਾਂ ਦੇ ਹੋਰ ਜਿਵੇਂ ਜਿਹੜੇ ਨਵੇਂ MLA ਆ ਜਿਵੇਂ ਇਹਨਾਂ ਨੂੰ ਕੁਛ ਵੀ ਬਿਆਨ ਦੇਣ ਦੀ ਆਦਤ ਪਈ ਹੋਈ ਹੈ ਇਹਨਾਂ ਨੇ ਪਿੱਛੇ ਜੇ ਉਹਦਾ ਕਿਸੇ ਪੱਤਰਕਾਰ ਨੇ ਇਹਨੂੰ ਪੁੱਛਿਆ ਵੀ ਸਿੱਧੂ ਮੂਸੇ ਵਾਲੇ ਨੂੰ ਮਾਰ ਕੇ ਲੰਘੇ ਯਾਰ ਵੀ ਤੁਸੀਂ ਹੁਣ ਤੱਕ ਫੜੇ ਨਹੀਂ ਕਹਿੰਦਾ ਉਹ ਤਾਂ ਪੰਜਾਬ ਦੇ ਹੀ ਨਹੀਂ ਸੀ ਉਹ ਤਾਂ ਹਰਿਆਣੇ ਦੇ ਬੰਦੇ ਸੀ ਜਿਹੜੇ ਆਮ ਆਦਮੀ ਪਾਰਟੀ ਵਾਲੇ ਨਾ ਹੁਣ ਜਿਵੇਂ ਮੇਰੇ ਇੱਕ ਦੋ ਦੋਸਤ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਕੱਟੜ ਫੈਨ ਮਤਲਬ ਸੀ ਕੱਟੜ ਫੈਨ ਸੀ ਤੇ ਹੁਣ ਨਾ ਇੱਕ ਦੋ ਉਹਦੇ ਕੋਲੋਂ ਗਿਆ ਮੈਂ ਵਿਆਹ ਦੇ ਕਾਰਡ ਵੇਲੇ ਮੈਂ ਹੋਰ ਫਿਰ ਕਿਵੇਂ ਚੱਲਦਾ ਕਹਿੰਦਾ ਯਾਰ ਬਾਕੀ ਤਾਂ ਠੀਕ ਹੈ ਪਰ ਭੈਣ ਦੇ ਯਾਰ ਗੱਪ ਵਾਲੇ ਵੜਦੇ ਨੇ ਯਾਰ ਤੇ ਮੈਂ ਕੀ ਹੋਇਆ ਕਹਿੰਦਾ ਕਹਿੰਦਾ ਚੱਲ ਪੰਜਾਬ 'ਚ ਤਾਂ ਠੀਕ ਹੈ ਕਹਿੰਦਾ ਜਦੋਂ ਹੁਣ ਕਹਿੰਦਾ ਗੁਜਰਾਤ ਦੀਆਂ ਰੈਲੀਆਂ ਦੇਖਦਾ ਹਿਮਾਚਲ ਪ੍ਰਦੇਸ਼ ਦੀਆਂ ਰੈਲੀਆਂ ਦੇਖਦਾ ਕਹਿੰਦਾ ਉਈ ਮੇਰੇ ਸਾਲੇ ਮਤਲਬ ਚਾਰ ਸੀ ਰੋੜੀ ਜਾਂਦੇ ਨੇ ਵੈਸੇ ਆਮ ਆਦਮੀ ਪਾਰਟੀ ਨੇ ਤਾਂ ਉਹ ਵਾਲੀ ਬਾਤ ਕਰਦੀ ਉਹ ਨਿਰਮਲਾ ਸੀਤਾਰਮਨ ਨੀ ਬੋਲ ਰਹੀ ਸੀ ਕਹਿ ਰਹੀ ਅਰੇ ਯਾਰ ਰੁਪਇਆ ਕਮਜ਼ੋਰ ਥੋੜੀ ਹੋਇਆ ਡਾਲਰ ਮਜ਼ਬੂਤ ਹੋਇਆ ਹੈ ਮਤਲਬ ਆਪਾਂ ਸਮਝ ਨਹੀਂ ਪਾਏ ਇੱਕ ਵਾਰੀ ਤਾਂ ਮੈਨੂੰ ਨਿਊਜ਼ ਦੇਖ ਕੇ ਐਂ ਲੱਗਿਆ ਵੀ ਸਵੇਰੇ ਸਾਡੇ ਜਿਹੜੇ ਅਮਰੂਦ ਲੱਗੇ ਹੋਣਾ ਸੋਨੇ ਦੇ ਹੋ ਗਏ ਭਗਵੰਤ ਮਾਨ ਨੇ ਰੰਗਲਾ ਪੰਜਾਬ ਬਣਾਤਾ ਹਾਂ ਹੁਣ ਪਤਾ ਓਏ ਹੁਣ ਤਾਂ ਦੇਖਤਾ ਸੀ ਮਤਲਬ ਕਿ ਇਹਨਾਂ ਨੇ ਵੀ ਮਜੀਠੀਆ ਮੋਰਲ ਹਾਈ ਗਰਾਊਂਡ ਲਈ ਬੈਠਾ ਹੈ
ਠੀਕ ਹੈ ਵੀ ਚਾਹੇ ਦਲ ਮਜ਼ਲ ਚਾਹੇ ਮਰਜ਼ੀ ਆਹੋ ਠੀਕ ਹੈ ਪਰ ਤੇਰੇ ਵਰਗ ਨੂੰ ਇਹ ਤੇਰੇ ਵਰਗ ਨੂੰ ਇਹ ਲੱਗਣ ਲੱਗ ਜਾਂਦਾ ਵੀ ਯਾਰ ਮਜੀਠੀਆ ਸਹੀ ਨਹੀਂ ਕਹਿ ਰਿਹਾ ਯਾਰ ਬਾਰੇ ਬਹਿ ਕੇ ਉਹ ਇੱਕ ਤਾਂ ਬਰਦਿੰਦਰ ਕਾਨਫਰੰਸ ਹੀ ਇੰਨੀ ਉਹਦੇ ਨਾਲ ਕਰਦਾ ਨਾ ਲੈ ਕੇ ਟੈਬ ਜਾ ਆਹ ਦੇਖੋ ਕੀ ਕਹਿ ਰਿਹਾ ਉਹ ਹੁੰਦਾ ਮੈਂ ਇਹੋ ਗੱਲ ਕਰਦਾ ਕਿ ਇਹਨਾਂ ਨੂੰ ਤਾਂ ਇਹਨਾਂ ਨੇ ਲਾਈਕ ਵੀ ਭਗਵੰਤ ਮਾਨ ਹੋਰਾਂ ਨੇ ਸਾਲ 'ਚ ਵੀ ਇਹਨਾਂ ਕਿ ਵੀ ਤੈਨੂੰ ਮਜੀਠੀਆ ਸੈਂਸ ਮਤਲਬ ਵੀ ਸੈਂਸ ਬਣ ਰਹੀ ਹੈ ਮਜੀਠੀਆ ਮੈਂ ਦੋ ਤਿੰਨ ਪਰ ਮੈਂ ਕਦੇ ਵੀ ਨਹੀਂ ਸੋਚਿਆ ਸੀ ਵੀ ਮਜੀਠੀਆ ਦੀ ਗੱਲਾਂ ਦੀ ਸੈਂਸ ਬਣੂਗੀ ਤੇ ਉਹ ਪਤੰਦਰ ਨੂੰ ਇੰਨੀ ਮਤਲਬ ਜਾਂਚ ਹੈ ਨਾ ਉਹ ਨਾ ਪ੍ਰੈਸ ਕਾਨਫਰੰਸ ਨੂੰ ਵੀ ਇੰਨੀ ਇੰਟਰਸਟਿੰਗ ਬਣਾ ਦਿੰਦਾ ਐਂ ਕਰਕੇ ਆਹ ਫੋਟੋ ਹੈ ਬੀਬਾ ਅਨਮੋਲ ਗਗਨਮਾਨ ਦੀ ਮੈਨੂੰ ਲੱਗਦਾ ਵੀ ਡੀਜੀਪੀ ਸਾਹਿਬ ਨੂੰ ਦਿਖ ਨਹੀਂ ਰਹੀ ਟੈਗ ਕਰਾਂ ਡਿਲੀਟ ਨਹੀਂ ਹੋਈ ਪਰਚਾ ਕਰੋ ਆ ਪਰਚੇ ਵਾਲੀ ਗੱਲ ਤੇ ਵੀ ਨੇ ਵਧੀਆ ਵਧੀਆ ਕਲਾਸ ਲਾਈ ਹੈ ਨਾ ਉਹ ਜਿਹੜੇ ਉਹ ਨਹੀਂ ਹੈਗੇ ਉਹ ਕਿਹੜੇ ਕਿਹੜਾ ਉੱਲੜ ਪੀਜੇ ਕੁੱਲੜ ਪੀਜੇ ਵਾਲੇ ਠੀਕ ਹੈ ਹਾਂ ਉੱਲੜ ਸੁਣਦੇ ਉਹਦਾ ਕਹਿੰਦਾ ਟੋਏ ਗਨ ਹੈ ਹਾਂ ਟੋਏ ਗਨ ਹਾਂ ਨਾ ਨਾ ਮਤਲਬ ਉਹ ਰੀਲ ਪਾਈ ਸੀ ਨਾ ਉਹਨਾਂ ਨੇ ਤੇ ਬਈ ਉਹਨਾਂ ਦੇ ਪਰਚਾ ਕਰਤਾ ਵੀ ਤੁਸੀਂ ਇੰਸਟਾਗ੍ਰਾਮ ਔਰ ਮੈਂ ਇਹ ਗੱਲ ਕਰਦਾ ਕਿ ਪੰਜਾਬ ਪੁਲਿਸ ਨੂੰ ਇੰਨਾ ਕੁ ਤਾਂ ਪਤਾ ਹੋਊਗਾ ਨਾ ਵੀ ਇਹ ਟੋਏ ਗਨ ਹੈ ਤੇ ਇਹ ਅਸਲੀ ਗਨ ਹੈ ਉਹ ਉਹਨਾਂ ਨੂੰ ਬਰਾਬਰੀ ਤੋਲਦੇ ਨੇ ਉਹ ਜਿਵੇਂ ਫਿਰ ਉਹਦੇ ਵਾਲੇ ਕੇਸ ਚ ਪਹਿਲਾਂ AK-47 ਨੂੰ ਟੋਏ ਗਨ ਬਣਾਤਾ ਸੀ ਐ ਹੋ ਜਾਂਦਾ ਹੁੰਦਾ ਅਈ ਫੇਰ ਵੀ ਇਸ ਤਰ੍ਹਾਂ ਪੰਜਾਬ ਪੋਸੀਬਲ ਹੈ 2022 ਆ ਗਿਆ ਹੁਣ ਫੇਰ ਵੀ ਪੰਜਾਬ ਮਾ ਆਪਾਂ ਨੂੰ ਗਾਣੇ ਉਹਦੋਂ ਨਹੀਂ ਸੁਣਨ ਨੂੰ ਮਿਲਨੇ ਗਿਆ ਵੀ ਰੱਖ ਦਾ ਦਨ ਵਾਲੀ ਮੈਂ ਫਿਰ ਆਪਣਾ ਲੋਡ ਕਰਕੇ ਬੰਦੇ ਵੜ ਦੂੰਗਾ 40 ਫਿਰ ਹਾਂ ਕਹਿੰਦਾ ਉੱਠ ਕੇ ਨਾ ਮੈਂ ਤੜਕੇ ਉੱਠਦਾ ਹੀ ਤਾਂ ਹੀ ਆ ਜਦੋਂ ਮੈਂ ਬੰਦਾ ਯਾਰ ਮੈਂ ਤਾਂ ਇਹ ਗੱਲ ਕਰਦਾ ਠੀਕ ਹੈ ਜਿਹੜੇ ਉਹਨੀ ਹੁੰਦੇ ਬੰਦਾ ਮਾਰ ਦੂੰਗਾ ਆਪਾਂ ਐਕਸਪੈਰੀਮੈਂਟ ਕਰਕੇ ਦੇਖਦੇ ਆਪਾਂ ਉਹ ਲੈ ਲੈਣੀ ਮਿਲ ਜਾਂਦੀਆਂ ਹਨ 5 ਵਾਲੀਆਂ ਟਰ ਵਾਲੀਆਂ ਉਹ ਲੈ ਕੇ ਰੱਖ ਲੈਣੇ ਆਪਾਂ ਇੱਕ ਦਿਨ ਐਪੀਸੋਡ ਉਹਦੇ ਤੇ ਬਣਾ ਦਿੰਦੇ ਆ ਉਹ ਤੁਸੀਂ ਹਟ ਜਾਓ ਬਾਅਦ ਚ ਮਜੀਠੀ ਨੂੰ ਮਿਲਦੇ ਫਿਰੋਗੇ ਜਿਵੇਂ ਕੁੱਲੜ ਪੀਜੀ ਵਾਲੇ ਗਏ ਸੀ ਹਰਜੀਤ ਸਾਡੇ ਦੇ ਬੱਚਾ ਉਹ ਮਜੀਠੀ ਕੋਲ ਵੀਰੇ ਵੀ ਉਹ ਕੁੱਲੜ ਪੀਜੀ ਵਾਲਾ ਤਾਂ ਹੈਗਾ ਹੁਣ ਇੰਨਾ ਕੋ ਮਜੀਠੀ ਹੈਗਾ ਹੱਥ ਮੁੜਦਾ ਆ ਕੋਈ ਗੱਲ ਨਹੀਂ ਮੈਂ ਤੇ ਲਾਂਗੇ ਸਤਕਾਲ ਨੂੰ ਮੈਂ ਇਹ ਗੱਲ ਕਰਦਾ ਨਾ ਕਿ ਕੋਈ ਵੀ ਪੋਲੀਟੀਸ਼ੀਅਨ ਠੀਕ ਹੈ ਵੀ ਹਾਰਨ ਸਾਰ ਸਿਆਣਾ ਹੋ ਜਾਂਦਾ ਉਹ ਹਾਂ ਹੁਣ ਭਗਵੰਤ ਮਾਨ ਸਾਹਿਬ ਦੀਆਂ ਗੱਲਾਂ ਸੈਂਸੇਬਲ ਲੱਗਦੀਆਂ ਜਦੋਂ ਸੀਐਮ ਹੈ ਨਹੀਂ ਸੀ ਇਹ ਠੀਕ ਹੈ ਵੀ ਹਾਂ ਯਾਰ ਇਹ ਪੰਜਾਬ ਦੀ ਗੱਲ ਕਰ ਰਿਹਾ ਹੈ ਨਾ ਜਿੱਤਣ ਸਰ ਪਤੰਦਰ ਮੈਂ ਤਾਂ ਅੱਜ ਤੱਕ ਦੇਖੀ ਨਹੀਂ ਦੁਬਾਰੇ ਕਦੇ ਬੋਲਦਾ ਉਹ ਦੁਬਾਰੇ ਕਦੇ ਬੋਲਦਾ ਕਿ ਇੱਕ ਨਾ ਉਹਦੀ ਮਤਲਬ ਆਹ ਹੁਣ ਇਹਨਾਂ ਨੇ ਪਤਾ ਨਹੀਂ ਕਾਂਗਰਸ ਬੰਦੀ ਬੀਜੇਪੀ ਵਾਲੇ ਨੇ ਉਹ ਬਣਾ ਕੇ ਪਾਈ ਹੋਈ ਹੈ ਵੀ ਇਧਰਲੀ ਸਾਈਡ ਭਗਵੰਤ ਮਾਨ ਦੀ ਸਪੀਚ ਲਾਈ ਹੋਈ ਹੈ ਵੀ ਜਦੋਂ ਪੰਜਾਬ ਪੁਲਿਸ ਧਰਨੇ ਵਾਲੇ ਤੇ ਡੰਡੇ ਫੇਰਦੀ ਹੈ ਵੀ ਉਦੋਂ ਜਦੋਂ ਘਰੇ ਆ ਕੇ ਆਪਣੀ ਮਾਂ ਨੂੰ ਦੱਸਦਾ ਵੀ ਮੇਰੇ ਸਿਰ 'ਚ ਪੁਲਿਸ ਨੇ ਡੰਡਾ ਮਾਰਿਆ ਤਾਂ ਉਹਦੀ ਮਾਂ ਦੇ ਮੂੰਹੋਂ ਵੀ ਦੁਆ ਨਿਕਲਦੀ ਹੈ ਵੀ ਤੁਹਾਡਾ ਕੱਖ ਨਾ ਰਹੇ ਵੀ ਹੁਣ ਇਹਨਾਂ ਦਾ ਕੱਖ ਨਹੀਂ ਰਹੂਗਾ ਤੇ ਦੂਜੀ ਸਾਈਡ ਉਹ ਲਾਈ ਹੋਈ ਜਿਹੜਾ ਪਰਸੋਂ ਲਾਠੀ ਚਾਰਜ ਹੋਇਆ ਉਹਦੇ ਘਰ ਮੂਰੇ ਹਾਂ ਉਹਨੇ ਫਿਰ ਡਾਂਗਣਾ ਹਾਂ ਬਾਈ ਪੂਰੇ ਡਾਏ ਮੈਨੂੰ ਐ ਲੱਗਦਾ ਵੀ ਡਾਂਗ ਖਾਣ ਵਾਲੀ ਗੱਲ ਤੇ ਮਤਲਬ ਐਂ ਹੋ ਗਿਆ ਵੀ ਨੈਸੈਸਿਟੀ ਹੋ ਜਾਂਦੀ ਹੈ ਵੀ ਜਦੋਂ ਤੁਸੀਂ ਮੁੱਖ ਮੰਤਰੀ ਬਣ ਜਾਂਦੇ ਨੂੰ ਕੁੱਟਣੇ ਪੈਂਦੇ ਜਿੱਥੇ ਤੱਕ ਮੈਨੂੰ ਲੱਗਦਾ ਨਾ ਮੈਨੂੰ ਇਹ ਲੱਗਦਾ ਵੀ ਪੰਜਾਬ ਦੀ ਇੱਕ ਸਰਟਨ ਪਾਪੂਲੇਸ਼ਨ ਨੂੰ ਡਾਂਗ ਖਾਣ ਦੀ ਆਦਤ ਪਈ ਹੋਈ ਹੈ ਕਿਤੇ ਮਰਜ਼ੀ ਉਹ ਕਹਿੰਦੇ ਵੀ ਅਸੀਂ ਖਾਣੀਆਂ ਖਾਣੀਆਂ ਹੈ ਇਹ ਮਰਜ਼ੀ ਸਰਕਾਰ ਹੋਵੇ ਮਰਜ਼ੀ ਹੋ ਗਿਆ ਵੀ ਜਿਹੜੀ ਸਰਕਾਰ ਨਹੀਂ ਵੀ ਕੁੱਟਦੀ ਉਹ ਤੋਂ ਵੀ ਖਾ ਗਿਆ ਯਾਰ ਢਾਈ ਖਾਵਾਂ ਯਾਰ ਮੇਰਾ ਪਿੰਡ 'ਚ ਬ੍ਰੈਕ ਕਰਦੇ ਉਹਨੇ ਕਿਉਂ ਫਰਾ ਆਮ ਆਦਮੀ ਪਾਰਟੀ ਤੋਂ ਕੁੱਟ ਖਾ ਕੇ ਵੀ ਮੈਂ ਐਂ ਸੋਚ ਰਿਹਾ ਸੀ ਵੀ ਜੇ ਇੰਨਾ ਜ਼ਿਆਦਾ ਵੀ ਮੈਂ ਕੁਛ ਕਿਸੇ ਗੱਲ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਦੇ ਕੇ ਕਹੂੰਗਾ ਤਾਂ ਮੈਂ ਕੁਛ ਹੱਦ ਤੱਕ ਤਾਂ ਕੋਸ਼ਿਸ਼ ਕਰੂੰਗਾ ਨਾ ਵੀ ਮੈਂ ਨਾ ਕਰਾਂ ਯਾਰ ਜੇ ਉਹਨਾਂ ਨੂੂੰ ਵੀ ਕਰਨਾ ਪੈ ਰਿਹਾ ਯਾਰ ਵੀ ਮਤਲਬ ਕੀ ਇਹ ਆਮ ਆਦਮੀ ਪਾਰਟੀ ਦੀ ਗਲਤੀ ਕੋਈ ਨਹੀਂ ਹੈ ਇਹ ਤਾਂ ਕੁਛ ਨੂੰ ਹੱਥ ਪਈ ਹੋਈ ਹੈ ਕੁਛ ਕਿ ਜਿਵੇਂ ਤੂੰ ਟੈਟੂ ਪਵਾਉਣਾ ਹੁੰਦਾ ਠੀਕ ਹੈ ਇਹਨਾਂ ਦੇ ਡਾਂਗ ਨਾਲ ਟੈਟੂ ਪਿਆ ਹੁੰਦਾ ਰੇ ਜਦੋਂ ਮਿਟ ਜਾਂਦਾ ਮਿਟ ਗਿਆ ਫਿਰ ਤਾਂ ਪੁਲਿਸ ਵਾਲੇ ਕੋਲ ਜਾ ਕੇ ਬਾਈ ਉਰੇ ਲੀਲ ਪਾ ਬੇਸਿਕਲੀ ਉਹੀ ਬੰਦੇ ਹੋਵਾਂ ਵੀ ਇਸ ਦੁਕਾਨ ਕਾ ਵੀ ਖਾ ਲਿਆ ਇਸ ਦੁਕਾਨ ਕਾ ਵੀ ਖਾ ਲਿਆ ਇਸ ਕਾ ਇਹ ਰੈਸਟੋਰੈਂਟ ਰਹਿ ਗਿਆ ਇਸ ਕਾ ਸਾਰੇ ਖਾਣਾ ਨਹੀਂ ਤਾਂ ਮਤਲਬ ਇਹ ਤੂੰ ਸੋਚ ਕੇ ਦਲ ਕਿ ਜਿੱਥੇ ਤੱਕ ਮੈਨੂੰ ਲੱਗਦਾ ਵੀ ਚੱਲ ਸਾਰੀਆਂ ਸਰਕਾਰੀ ਫੁੱਦੂ ਹੁੰਦੀਆਂ ਜਿਹੜੀਆਂ ਜਿੱਥੇ ਆਉਂਦਾ ਪਰ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਵਾਲੇ ਵੀ ਇੰਨਾ ਕੁ ਤਾਂ ਇਹਨਾਂ ਦਾ ਹੈਗਾ ਵੀ ਚੱਲ ਇਹ ਜਮਾ ਐਂਡ 'ਚ ਦਿੰਦੇ ਹੋਣਗੇ ਵੀ ਡਾਂਗ ਫੇਰਨੀ ਇਹਨਾਂ ਦੇ ਵੀ ਮਤਲਬ ਸੋਚ ਕੇ ਦੇਖੀ ਵੀ ਕਿੰਨਾ ਕੁ ਮਜਬੂਰ ਕਰ ਦਿੰਦੇ ਹੋਣੇ ਵੀ ਆਮ ਆਦਮੀ ਪਾਰਟੀ ਵਾਲੇ ਨੂੰ ਕੁੱਟਣੇ ਪੈ ਰਹੇ ਨੇ ਵੀ ਉਹ ਵੀ ਇਲੈਕਸ਼ਨ ਦੇ ਟਾਈਮ ਗੁਜਰਾਤ 'ਚ ਲੱਗਦਾ ਕਿੰਨਾ ਰੋਕਿਆ ਹੋ ਉਹਨਾਂ ਨੇ ਆਪਣੇ ਆਪ ਨੂੰ ਟਾਈਮ ਕੀ ਹੁਣ ਹਜੇ ਨਹੀਂ ਕੁੱਟਣ੾ੇ ਆ ਹੁਣ ਐਮਪੀ ਵਾਲੇ ਵੀ ਤਾਂ ਆਉਣ ਵਾਲੇ ਨੇ ਹਾਲ ਹੀ ਰਹਿ ਗਏ ਉਹਨਾਂ 'ਚ ਵੀ ਤੇ ਫਿਰ ਵੀ ਮਤਲਬ ਕਿ ਦੇਖ ਕੇ ਦੇਖ ਮੈਨੂੰ ਇਹ ਹੋਇਆ ਕਿ ਇਹਨਾਂ ਨੂੰ ਆਦਤ ਪਈ ਹੋਈ ਹੈ ਵੀ ਕੁਛ ਕੁ ਤਬਕਾ ਹੈ ਵੀ ਜਿਨ੍ਹਾਂ ਨੂੰ ਵੀ ਜਿਨ੍ਹਾਂ ਨੇ ਖਾਣੀ ਹੀ ਖਾਣੀਆਂ ਨੇ ਹੁਣ ਕਹਿੰਦੇ ਵੀ ਇਹ ਤਾਂ ਕੁੱਟਣੇ ਪੈ ਗਏ ਵੀ ਹੁਣ ਉਹ ਵੀ ਉੱਠ ਕੇ ਚਲੇ ਆ ਜਿਹੜੇ ਪਹਿਲਾਂ ਡਰ ਜਾਂਦੇ ਵੀ ਛੱਡ ਪਰਾਂ ਕੈਪਟਨ ਹੈ ਇੱਕ ਮਿੰਟ 'ਚ ਕਹਿ ਦੂ ਉਹ ਵੀ ਕੁੱਟ ਦਿਓ ਹੁਣ ਉਹਨਾਂ ਦਾ ਬਿੱਲਾ ਹੈ ਭਗਵੰਤ ਮਾਨ ਇਹ ਤਾਂ ਬਾਈ ਆਪਣਾ ਚਲੋ ਜੀ ਧਰਨਾ ਓਏ ਅਸਲ 'ਚ ਲੱਕ ਮੰਨ ਲਿਆ ਅਸਲ 'ਚ ਪਤਾ ਕੀ ਹੈ ਜਿਹੜਾ ਜਦੋਂ ਦਾ ਕਿਸਾਨੀ ਧਰਨਾ ਹੋਇਆ ਨਾ ਉਦੋਂ ਬਾਅਦ ਇਹਨਾਂ ਨੇ ਦੂਜੀ ਚੀਜ਼ ਕਨਵਰਸੇਸ਼ਨ ਹੀ ਬੰਦ ਕਰਤੀ ਇਹਦੋ ਜੇ ਨਹੀਂ ਮੰਨੀ ਚੱਕ ਧਰਨਾ ਜੇ ਨਹੀਂ ਮੰਨੀ ਚੱਕ ਧਰਨਾ ਜਿਹੜੇ ਮੈਂ ਕਹਿੰਦਾ ਵੀ ਜਿਹੜੇ ਡਾਂਗਾਂ ਜੀ ਖਾ ਕੇ ਬਣੇ ਹੁੰਦੇ ਨੇ ਫਿਰ ਕੁੱਟਦਾ ਵੀ ਬਹੁਤ ਹੋਣਗੇ ਨਾ ਮਾਸਟਰ ਜੀ ਯਾਰ ਲੱਗਦਾ ਜੇ ਉਹਦੇ ਉਰੇ ਨੀਲ ਹੈ ਫਿਰ ਸਟੂਡੈਂਟ ਤਾਂ ਦੋਨੇ ਪਾਸੇ ਪਾਊ ਉਰੇ ਉਹ ਆਮ ਆਦਮੀ ਪਾਰਟੀ ਵਾਲਿਆਂ ਨੂੰ ਮੈਂ ਤਾਂ ਇਹੀ ਸੁਝਾਵ ਦੂੰਗਾ ਵੀ ਜਿਹੜੇ ਵੀ ਇਹ ਗਲਤ ਕੰਮ ਕਰਨ ਵਾਲੇ ਆ ਜਿਸ ਤਰ੍ਹਾਂ ਬੱਚਾ ਚੋਰੀ ਕਰਨ ਵਾਲੇ ਉਸ ਕੋਲ ਲਾਇਸੈਂਸ ਬਣਾ ਦਿਓ ਵੀ ਬੱਚਾ ਚੋਰੀ ਲਾਇਸੈਂਸ ਬਣਵਾਓ ਪਹਿਲਾਂ ਫਿਰ ਕਰਨਾ ਵੀ ਸਾਨੂੰ ਪਤਾ ਹੋਣਾ ਚਾਹੀਦਾ ਕਰੋ ਜੋ ਮਰ
ਬਾਕੀ ਚਾਂਟੇ ਨਾ ਖਾ ਲਈ ਸਭ ਤੋਂ ਜ਼ਿਆਦਾ ਬੰਦੇ ਲਾਇਸੈਂਸ ਬਣਾਵਾਂਗੇ ਦਹੇਜ ਲੈਣੇ ਵਾਲੇ ਬਾਈ ਜੀ ਮੇਰਾ ਦਹੇਜ ਲੈਣੇ ਵਾਲਾ ਲਾਇਸੈਂਸ ਬਣਵਾ ਦਿਓ ਉੱਥੇ ਡੀਸੀ ਸਾਹਿਬ ਕੋਲ ਜਾ ਕੇ ਡੀਸੀ ਸਾਹਿਬ ਦੇਖੋ 25 ਕਿੱਲੇ ਆਉਂਦੇ ਨੇ ਠੀਕ ਹੈ ਘੱਟੋ ਘੱਟ 25 ਲੱਖ ਰੁਪਏ ਦਾ ਬਣਦਾ ਇਹ ਮੈਂ ਗਰੀਬ ਬੰਦਾ ਇੱਕ ਗੱਡੀ ਦਾ ਦਹੇਜ ਤਾਂ ਮੈਨੂੰ ਚਾਹੀਦਾ ਹੈ ਡੀਸੀ ਡੀਸੀ ਸਾਹਿਬ ਮੇਰਾ ਲਾਇਸੈਂਸ ਬਣਾਓ ਘੱਟੋ ਘੱਟ ਬਰਨਾ ਤਾਂ ਵੀ ਮਤਲਬ ਬਣਦੀ ਹੈ ਓਏ ਮੇਰੇ ਲਾਇਸੈਂਸ ਜਿਹੜੇ ਨੇ ਦਹੇਜ ਵਾਲੇ ਲਾਇਸੈਂਸ ਬਣਵਾਵਾਂਗੇ ਫਿਰ ਨੇ ਆਪਣੀ ਉਹ ਨਹੀਂ ਹੁੰਦੇ ਵੀ ਤੇਰੀ ਲਿਮਿਟ ਕਿੰਨੇ ਕੀ ਆ ਵੀ ਮੇਰੀ ਤਾਂ 3 ਲੱਖ ਦੀ ਲਿਮਿਟ ਆ ਮੇਰੀ 25 ਲੱਖ ਦੀ ਲਿਮਿਟ ਬਣਵਾ ਦੇ ਯਾਰ ਘਰ ਹੋਰ ਮੰਗ ਲਵਾਂਗਾ ਜਿਹੜੇ ਜਿਹੜੇ ਇਹਨਾਂ ਚੋਂ ਉਹ ਹੋਣਗੇ ਥੋੜਾ ਬਣਵਾ ਦਈਏ ਸਪਾਰਸ਼ ਪਵਾ ਕੇ ਸੁਣ ਤੁਸੀਂ ਮੇਰਾ ਤਾਂ ਹਿਮਾਚਲ ਚ ਨਾ ਜਿਹੜੇ ਜਿਹੜੇ ਇਹਨਾਂ ਚ ਉਹ ਹੋਣਗੇ ਵੀ ਜਿਹੜੇ ਜੇ ਹੁੰਦੇ ਨੇ ਕਿ ਇੱਕ ਤਾਂ ਲਾਇਸੈਂਸ ਵਾਲੇ ਜਿਹੜੇ ਫਿਰ ਜਿਹੜੇ ਗੈਰ ਲਾਇਸੈਂਸ ਵਾਲੇ ਦਹੇਜ ਲੈਂਦੇ ਹੋਣਗੇ ਨਾ ਉਹਦਾ ਉਹਨਾਂ ਦੇ ਕੋਲੇ ਉਹ ਕਾਲੀ ਜੀ ਕਾਪੀ ਹੋਇਆ ਕਰੂ ਤਾਂ ਕਿੰਨਾ ਦਹੇਜ ਲਿਆ ਉਹ ਤਾਂ 25 ਲੱਖ ਲਿਆ ਜੀ ਜਿਹਨੇ ਵਿਚਾਰੇ ਨੇ ਅੰਡਰ ਖਾਤੇ ਲਿਆ ਦਹੇਜ ਦੀ ਬਲੈਕ ਹੋ ਰਹੀ ਹੈ ਉਹਦੇ ਨਿਊਜ਼ ਆਇਆ ਕਰੋ ਨਾ ਬਈ ਉਹ ਫਲਾਣੇ ਪਿੰਡ ਮੈਂ ਹੋਈ 25 ਲੱਖ ਦੇ ਦਹੇਜ ਕੀ ਬਲੈਕ ਉਹੀ ਤੇ ਇਸੋ ਕਿਸਮ ਲੱਗਿਆ ਹੁੰਦਾ ਜਿਵੇਂ ਲਿਮਿਟ ਸੀ ਵਧਾਵਾਂ ਬਜਾਜ ਫਾਈਨੈਂਸ ਬਜਾਜ ਫਾਈਨੈਂਸ ਇਸ ਤਰ੍ਹਾਂ ਹੀ ਦਹੇਜ ਵਾਲੀ ਕਾਪੀਆਂ ਬਣ ਗਿਆ ਲਾਇਸੈਂਸ ਬਣ ਗਿਆ ਸਾਰੀ ਲਿਮਿਟ ਹੋਈ ਤੇਰੀ ਕਿੰਨੀ ਕੁ ਲਿਮਿਟ ਬਈ ਮੇਰੇ ਤਾਂ 5 ਲੱਖ ਦੀ ਲਿਮਿਟ ਆ ਅੱਛਾ ਮੇਰੇ ਤਾਂ 2 ਲੱਖ ਕੀ ਉਹ ਪਤਾ ਕਿਆ ਕਿਆ ਕਰਨਾ ਪੜਾ ਇਸਕੇ ਵਿੱਚ ਇਸਕੇ ਵਿੱਚ ਕੁਛ ਨਹੀਂ ਕਰਨਾ ਪੜਦਾ ਤੁਹਾਨੂੰ ਮਤਲਬ ਇਸ ਤਰ੍ਹਾਂ ਥੋੜੇ ਬਹੁਤ ਸੈਮੀਨਾਰ ਲਾਣੇ ਪੜਾ ਆ ਰਹਾ ਕਿਸੇ ਨੂੰ ਮਤਲਬ ਰਾਸ਼ਨ ਪਾਣੀ ਦੇ ਦਿਆ ਫਿਰ ਸਰਕਾਰ ਦਿਖਾ ਕੇ ਫੋਟੋਆਂ ਵੀ ਮੇਰਾ ਬਣਾ ਦੀ ਇਹਨੇ ਦਾਨ ਪੁੰਨ ਕਰਿਆ ਵਾ ਇਹਦਾ ਬਣਾ ਦਿੰਦੇ ਆ ਮੈਂ ਉਹੀ ਗੱਲ ਕਰਦਾ ਕਿ ਇਹਨਾਂ ਨੇ ਪੀਣਾ ਦਾ ਨਾ ਧਿਆਨ ਹੀ ਹੋਰ ਪਾਸੇ ਹੈ ਠੀਕ ਹੈ ਹੁਣ ਇਹਨਾਂ ਨੇ ਜਿਹੜੇ ਜਿਹੜੇ ਮੁੱਦੇ ਇਹ ਕਹਿ ਕੇ ਆਏ ਨੇ ਠੀਕ ਹੈ ਇਲੈਕਸ਼ਨਾਂ ਤੋਂ ਪਹਿਲਾਂ ਹੁਣ ਤੁਹਾਨੂੰ ਪਤਾ ਹੀ ਆ ਆਪਾਂ ਤਾਂ ਇਲੈਕਸ਼ਨਾਂ 'ਚ ਕੰਮ ਕਰਿਆ ਠੀਕ ਹੈ ਆਮ ਆਦਮੀ ਪਾਰਟੀਆਂ ਵਾਲੇ ਵੀ ਜਿੰਨੀ ਕੁ ਚਾਵਲ ਇਹਨਾਂ ਨੇ ਮਾਰੀ ਹੈ ਯਾਰ ਠੀਕ ਹੈ ਦੂਜੀਆਂ ਪਾਰਟੀਆਂ ਨੇ ਕਾਂਗਰਸ ਨੇ 2017 ਤੋਂ ਸਿੱਖ ਲਿਆ ਸੀ ਵੀ ਉਹ ਪਰਚੇ ਵੰਡਣੀ ਨਹੀਂ ਜਿਹੜੀ ਚੀਜ਼ ਕਰਨੀ ਨਹੀਂ ਜਿਵੇਂ ਕੈਪਟਨ ਨੂੰ ਕਹਿੰਦੀ ਸਮਾਰਟਫੋਨ ਦੇ ਦਾਂਗੇ ਆਹ ਦੇ ਦਾਂਗੇ ਉਹ ਦੇ ਦਾਂਗੇ ਇਹਨਾਂ ਨੇ ਐਤਕੀ ਗੱਪ ਮਾਰੀ ਨਹੀਂ ਇਹਨਾਂ ਨੇ ਵੀ ਚੰਨੀ ਦੇ ਸਿਰ 'ਤੇ ਜਿੱਤ ਜਾਵਾਂਗੇ ਅਸੀਂ ਠੀਕ ਹੈ ਇਹਨਾਂ ਨੇ ਤਾਂ ਆਮ ਆਦਮੀ ਪਾਰਟੀ ਵਾਲੇ ਐਤਕੀ ਵੀ ਨਹੀਂ ਟਲੇ ਉਹ ਯਾਰ ਕਿਹਨੇ ਤੁਹਾਨੂੰ ਤਾਂ ਇੰਸਟਾਗ੍ਰਾਮ ਮਤਲਬ ਹੈ ਤਾਂ ਸਾਡੇ ਏਰੀਏ ਦੇ MLA ਮੈਡਮ ਜੀ ਤੇ ਉਹ ਵਾਲੀ ਵੀਡੀਓ ਲੱਗ ਜਾਂਦੀ 5 ਮਿੰਟ ਚ ਸਾਨੂੰ ਦਿਓ ਅਸਤੀਫਾ 5 ਮਿੰਟ ਚ MSP ਦਿਓ ਲਾ ਲਾ ਕੇ ਨਾ ਥੱਲੇ ਲਾਈ ਜਾਂਦੇ ਵੀ ਆਹ ਦਿਓ ਜੀ ਇਹਦੇ ਤੇ MSP ਹੁਣ ਦਿਓ ਜੀ ਹੁਣ ਐ ਲਾ ਫਿਰ ਮਨਮੋਹਨ ਦੀ ਐ ਫੋਟੋ ਲਾਈ ਵੀ ਠੀਕ ਆ ਬਾਈ ਜੇ ਬੈਂਕ ਮੈਂ ਚੋਰੀ ਕਰਨ ਵਾਲਾ ਕਿਸ ਤਰ੍ਹਾਂ ਲਾਇਸੈਂਸ ਬਣਨ ਲੱਗੇ ਪਤਾ ਲੱਗਿਆ ਵੀ ਸਾਰੇ ਆਪਣਾ ਲਾਇਨ ਮੈਂ ਖੜੇ ਆ ਔਰ ਆਪਣਾ ਬੈਂਕ ਵਾਲੇ ਵੀ ਕੰਮ ਕਰ ਰਿਹਾ ਜਦ ਬੰਦਾ ਜਿਸਕੀ 1 ਲੱਖ ਦੀ ਲਿਮਿਟ ਚੋਰੀ ਵਾਲੀ 15 ਕੁ ਲਾਇਸੈਂਸ 1 ਲੱਖ ਦੀ ਲਿਮਿਟ ਮੇਰਾ ਲਾਇਸੈਂਸ ਬਣਾਉਣਾ ਚੋਰੀ ਦਾ ਔਰ ਬੈਂਕ ਮੈਂ ਕੰਮ ਕਰ ਰਿਹਾ ਓ ਯਾਰ ਫਿਰ ਆ ਗਏ ਸੋਮਵਾਰ ਨੂੰ ਮੰਗਲਵਾਰ ਅੱਜ ਲੋਕ ਵੀ ਸਾਈਡ ਤੇ ਖੜੇ ਨਾ ਵੀ ਉਹ ਯਾਰ ਹੁਣ ਭੈਣ ਚੋ ਕੈਸ਼ ਮੁਕਾ ਦੂ ਯਾਰ ਚੋਦਾ ਮੈਂ ਤਾਂ ਚਾਹੀਦਾ ਸੀ ਨੋਟ ਮੈਨੂੰ ਤਾਂ ਫਿਰ ਦੇਖੀ ਚੋਰ ਕਿੰਨੇ ਦੀ ਲਿਮਿਟ ਹੈ ਫਿਰ ਠੀਕ ਹੈ ਮੇਰੇ ਨਿਕਲ ਜਾਣਗੇ ਅਰੇ ਉਹ ਆ ਕਹਿਣਾ ਮੁਸਕਾ ਜਿਹੜੇ ਲੈਨ ਵਾ ਨੀ ਖੜੇ ਹੁੰਦੇ ਉਹਨਕੇ ਵੀ ਲਾਇਸੈਂਸ ਬਣਾਓ ਮੈਂ ਤਾਂ ਕਹਿ ਰਿਹਾ ਵੀ ਜਿਹਨੂੰ ਉਹ ਹੀ ਹੁੰਦੀ ਯਾਰ ਅੱਗੇ ਨੂੰ ਹੋਗਾ ਫਿਰ ਤਿੰਨ ਬੰਦੇ ਕ੍ਰੋਸ ਕਰਕੇ ਅੱਗੇ ਪਹੁੰਚਣੇ ਜਾ ਬੁੜਾ ਜਾਣ ਕੇ ਆਏ ਉਹ ਮੜੇ ਜੇ ਪਹਿਨੇ ਹੋਈ ਹੁਣ ਇੰਜ ਕਰਕੇ ਮੂਰੇ ਉਹਨਕੇ ਵੀ ਲਾਇਸੈਂਸ ਬਣਾਓ ਵੀ ਆਪਣਾ ਕੋਈ ਉਹ ਗੰਜਾ ਸਾ ਬੁੜਾ ਆਵਾ ਜਿੰਨੇ ਆਪਾਂ ਨੂੰ ਕਿੰਨੇ ਬੰਦੇ ਟੱਪ ਸਕਦਾ ਖਿੱਜ ਚੜਾ ਆਪਾਂ ਨੂੰ ਲੈਨ ਮੈਂ ਖੜੇ ਆਪਾਂ ਦੂਸਰੇ ਨੰਬਰ ਪਹੁੰਚ ਗਏ ਔਰ ਪਿੱਛੇ ਤੇ ਆਵਾ ਹੈਲੋ ਲਾਇਸੈਂਸ ਆ ਮੇਰਾ ਇਹੋ ਕਿਸ ਦਾ ਲਾਇਸੈਂਸ ਆ ਜੀ 10 ਬੰਦੇ ਕ੍ਰੋਸਿੰਗ 10 ਬੰਦੇ ਬੜਾ 1 2 3 4 5 7 8 9 ਜਮਾ ਪਹਿਲੇ ਨੰਬਰ ਤੋਂ ਹੋ ਗਿਆ ਚਲਾ ਪਿੱਛਾ ਚੱਲ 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 ਕੀ ਹੋ ਗਿਆ ਜੀ 10 ਬੰਦੇ ਕ੍ਰੋਸਿੰਗ ਕਰਨੇ ਕਿ ਲਾਇਸੈਂਸ ਆ ਭਗਵੰਤ ਮਾਨ ਨੂੰ ਮਿਲ ਚੱਲ ਪਿੱਛਾ ਲੱਪੜ ਮਾਰ ਹਲੇ ਕੰਨਵਾ ਅਰੇ ਸਿਕਿਉਰਟੀ ਵਾਲੇ ਵੀ ਸਾਨੂੰ ਪਕੜਣਾ ਤੈਨੂੰ ਪਤਾ ਨਹੀਂ ਲੱਗਦਾ ਫਿਰ ਜੇ ਹਰਿਆਣੇ ਚ ਆਮ ਆਦਮੀ ਦੀ ਸਰਕਾਰ ਬਣ ਗਈ ਫਿਰ ਉਹ ਰੋਂਗ ਸਾਈਡ ਵਾਲਿਆਂ ਦਾ ਵੀ ਲਾਇਸੈਂਸ ਬਣੂ ਜਿਵੇਂ ਦੂਜੀ ਮਿਲਿਆ ਸੀ ਵੀ ਕਿੱਧਰਾ ਲਾਇਸੈਂਸ ਰੋਂਗ ਸਾਈਡ ਦਾ ਕਿੱਧਰ ਚਲਾ ਰਹੀ ਹੈ ਹਾਂ ਫਿਰ ਜੇ ਰੋਂਗ ਸਾਈਡ ਚਲਾਉਣੇ ਵਾਲੇ ਕਿ ਲਾਇਸੈਂਸ ਬਣ ਗਏ ਅਰ ਜੇ ਉਹਨਾਂ ਦੀ ਟੱਕਰ ਹੋ ਗਈ ਇੱਧਰ ਤੇ ਤਾਂ ਪਤਾ ਲੱਗਿਆ ਆਪਣਾ ਵੀ ਉਹ ਬੇਸ ਬੱਲਾ ਸਾ ਲੈ ਕੇ ਉਹਨੂੰ ਕੁੱਟਣ ਲੱਗ ਰਿਹਾ ਜਬਤ ਕਰਾ ਲਈ ਵੀ ਤੇਰੇ 3 ਚਲਾਨ ਹੋ ਗਏ ਤੇਰਾ 3 ਮਹੀਨੇ ਵਾਸਤੇ ਲਾਇਸੈਂਸ ਜਬਤ ਆ ਉਸਕੇ ਵੀ ਜੇ ਤੈਨੇ 3 ਵਾਰ ਰੋਂਗ ਸਾਈਡ ਮੈਂ ਚਲਾ ਕੇ ਠੋਕ ਦਿਆ ਫਿਰ ਤੇਰਾ ਲਾਇਸੈਂਸ ਜਬਤ ਹੋ ਪਹਿਲਾਂ ਨਹੀਂ ਮੈਂ ਤਾਂ ਲਾਈਕ ਜਿਹੜਾ ਸਭ ਤੋਂ ਜ਼ਿਆਦਾ ਲਾਇਸੈਂਸ ਜਿਸਕੀ ਮੈਂ ਮਾਣ ਡਿਮਾਂਡ ਕਰੂੰਗਾ ਭਗਵੰਤ ਮਾਨ ਤੇ ਉਹ ਕਰੋ ਵੀ ਮੈਂ ਮੇਰਾ ਐਸਾ ਲਾਇਸੈਂਸ ਬਣਾ ਦੋ ਵੀ ਕਰਕੇ ਮੈਨੂੰ ਇਸ ਤਰ੍ਹਾਂ ਜਿਹੜਾ ਮੇਰਾ ਡੈਡੀ ਆ ਉਹ ਮੈਨੂੰ ਇਸ ਤਰ੍ਹਾਂ ਚੌੜਨਾ ਦਿਖਾ ਸਕਾ ਵੀ ਚੌਧਰ ਲਾਇਸੈਂਸ ਵੀ ਮੇਰਾ ਰਿੰਕਾ ਡੈਡੀ ਤੋਂ ਸਿਫਾਰਿਸ਼ ਪਾ ਕੇ ਬਣਵਾ ਲਾਂਗਾ ਇਹ ਤਾਂ ਦੇਖੋ ਜੀ ਮੇਰਾ ਮੁੰਡਾ ਮੈਨੂੰ ਬਹੁਤ ਤੰਗ ਕਰਦਾ ਚੌਧਰ ਲਾਇਸੈਂਸ ਮੇਰਾ ਇਸ਼ੂ ਕਰੋ ਪਹਿਲਾਂ ਥੋੜੇ ਜਿਹੇ ਸਾਲ ਰਹਿ ਗਏ ਮੈਨੂੰ ਚੌਧਰ ਚਾਹੀਦੀ ਹੈ ਵੀ ਹਫਤੇ ਮਾਹ 4 ਦਿਨ ਵੀ ਮੈਂ ਮੇਨ ਮੁਖੀਆ ਰਹੂੰਗਾ ਘਰ ਕਾ ਵੀ 3 ਦਿਨ ਮੇਰੇ ਡੈਡੀ ਨੂੰ ਦੇ ਦਿਓ ਐਸਾ ਲਾਇਸੈਂਸ ਬਣਵਾਉਣਾ ਕਿ ਹੋਰ ਸਾਰੇ ਪੰਜਾਬ ਰਹਿਣ ਵਾਲੇ ਦਾਦਾ ਕੈਂਸਲ ਕਰਾ ਸਕਦੇ ਰਹੇ
ਕੰਮ ਕਰਨ ਦਾ ਤੁਸੀਂ ਗੈਪ ਘੱਟ ਦਿਆ ਕਰੋ, ਰੀਲ ਬਣਾਈ ਫਿਰਦੇ ਨੇ ਇੱਕ, ਕਹਿੰਦੇ ਉਹਨਾਂ ਦਾ ਉਹ ਛੋਟਾ ਹੁੰਦਾ, ਗੈਪ ਘੱਟ ਦਿਆ ਕਰੋ ਯਾਰ। ਮੈਂ ਉਹ ਜਿਹਦਾ ਧਿਆਨ ਰੱਖਦਾ ਮੈਂ ਉਹ ਇਹੋ ਜਿਹੇ ਸ਼ਬਦ ਨਾ ਯੂਜ਼ ਕਰਾਂ ਵੀ ਜਿੱਥੇ ਫਿਲਿੰਗ ਦਾ ਬਲੈਂਕ ਨਹੀਂ ਛੱਡਣੇ ਗੇ। ਆਪਣੀ ਜਿਹੜੀ ਪੰਜਾਬ ਹਰਿਆਣੇ ਕੀ ਹਰਿਆਣੇ ਵੱਲ ਚਲੀ ਵੀ ਆਈ ਨਹੀਂ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੇ ਪੰਜਾਬ ਮਾ ਰਹਿਣੇ ਵਾਲੇ ਆ ਆਮ ਆਦਮੀ ਪਾਰਟੀ ਦੇ ਸਭ ਤੋਂ ਜ਼ਿਆਦਾ ਡਿਮਾਂਡਿੰਗ ਜਿਹੜੀ ਮਤਲਬ ਪਾਪੂਲੇਸ਼ਨ ਆ ਲਾਇਸੈਂਸ ਬਣਵਾਉਣ ਵਾਲੇ ਗੀ, ਉਹ ਆ ਕੁੜੀਆਂ ਨੂੰ ਕੁੱਕਾਂ ਮਾਰਨੇ ਵਾਲੇ ਗੀ ਯਾਰ, ਕੁੜੀਆਂ ਛੇੜਨੇ ਵਾਲੇ ਗੀ, ਕੁੜੀ ਤਾਂ ਲਾਈਨਾਂ ਹੀ ਲੱਗੇ ਹੋਏ ਕਰਾਂਗੀ ਵੀ ਹੋਏ ਬਾਈ ਪੰਜ ਕੁੱਕਾਂ ਦਾ ਲਾਇਸੈਂਸ, ਪੰਜ ਕੁੱਕਾਂ ਦਾ ਲਾਇਸੈਂਸ ਮੰਨੋ ਯਾਰ, ਰੋਜ਼ 3v2 ਚਾਹੀਦਾ, ਥੋੜਾ ਮੋਟਾ ਦਾ ਯਾਰ ਸਾਡਾ ਸੋਚੋ ਯਾਰ, ਸਾਡਾ ਅਧਿਕਾਰ ਚਾਹੀਦੇ ਨੇ ਸਾਨੂੰ ਜਿਹੜੇ ਉਹ ਯਾਰ ਸਭ ਤੋਂ ਜ਼ਿਆਦਾ ਕੁੜੀਆਂ ਛੇੜਨੇ ਕਾ ਔਰ ਕੁੱਕਾ ਮਾਰਨੇ ਕਾ ਦਫ਼ਤਰ ਪਤਾ ਕਹਾਂ ਲਗਾ, 3v2 ਕੀ ਜਿਹੜੀ ਉਹ ਹੈ ਨੀ ਉਹ ਜਿਸ ਪਾ ਉਹ ਪਿੱਲਰ ਵਾ ਉਹ ਬੈਠੇ ਹੋਏ ਹੁਮਾ ਉਸਕੇ ਅੱਗਾ ਦਫ਼ਤਰ ਲਗਾਗਾ ਉਹਨਾਂ ਦਾ ਵੀ, ਜਿਹੜੇ ਇਸਮੇ ਪਿੱਲਰ ਵਾ ਬੈਠੇ ਹੋਏ ਆ ਸਾਰੇ ਇੱਕ ਇੱਕ ਇਹਨਾਂ ਨੂੰ ਦਿਓ ਪਹਿਲਾਂ ਲਾਇਸੈਂਸ, ਆਂਦੇ ਜਾਓ ਆਪਣੇ ਆਧਾਰ ਕਾਰਡ ਦਿਓ ਲਾਇਸੈਂਸ ਬਣਾਓ। ਰੀਅਲ ਸਿਨੈਰੀਓ ਚ ਕੀ ਹੋਣਾ ਕਿ ਜਿਨ੍ਹਾਂ ਨੇ ਬਿਨਾਂ ਲਾਇਸੈਂਸ ਤੋਂ ਇਹ ਜਿਹਾ ਕੁਝ ਕਰਿਆ ਠੀਕ ਆ, ਉਹਨਾਂ ਦਾ ਕੁਝ ਨਹੀਂ ਜਾਣਾ ਹੈਗਾ, ਜਿਨ੍ਹਾਂ ਦੇ ਲਾਇਸੈਂਸ ਨੇ ਉਹਨਾਂ ਦੇ ਲਾਇਸੈਂਸ ਕੈਂਸਲ ਕਰ ਦੇਣਗੇ। ਉਹ ਫਿਰ ਕਈ ਚੀਜ਼ਾਂ ਦੇ ਲਾਇਸੈਂਸ ਇਸ਼ੂ ਹੋਣ ਲੱਗ ਜਾਣਗੇ, ਫਿਰ ਭਗਵੰਤ ਮਾਨ ਸੋਚੂ ਵੀ ਨਹੀਂ ਯਾਰ ਇਹ ਨਹੀਂ, ਫਿਰ ਵਾਪਸ ਲੈ ਲਓ ਫਿਰ ਫੈਸਲਾ ਉਹ, ਔਰ ਵਾਪਸ ਕੀ ਕਰਕੇ ਲਓ ਜਿਨ੍ਹਾਂ ਨੇ ਬਿਨਾਂ ਲਾਇਸੈਂਸ ਤੋਂ ਕਰਿਆ। ਹਾਂ ਮੇਰੇ ਦਿਮਾਗ ਮੈਂ ਇਸ ਤਰ੍ਹਾਂ ਵੀ ਮੇਰੇ ਡੈਡੀ ਕਿਸ ਕਾ ਲਾਇਸੈਂਸ ਲਏਗਾ, ਮੇਰੇ ਡੈਡੀ ਲਾਇਸੈਂਸ ਲਏਗਾ ਵੀ ਮੈਂ ਫੁੱਪੜ ਕੇ ਅੱਗਾ ਆਪਣੇ ਜੀਜੇ ਕੇ ਅੱਗਾ ਮਤਲਬ ਮੈਂ ਬੋਲ ਸਕਾਂ ਗਾਲਾਂ ਕੱਢ ਸਕਾਂ ਉਹਨੂੰ, ਜੇ ਕਹੀ ਵੀ ਵਿਆਹਾਂ ਉਹਨੇ ਕਹਿ ਦਿਆ ਵੀ ਕਿਹਾ ਯਾਰ ਨੂਣ ਘੱਟਾ ਹੀ ਸਮਾਇਆ, ਮਿਰਚਾਂ ਘੱਟਾ ਭੈਣ ਚੋ ਕਿਹਾ ਮੇਰਾ ਬੁੜਾ ਚੌੜਾ ਹੋ ਗਿਆ ਜੇ ਖਾਸ ਕਰ ਉਹਨਾਂ ਦੀ ਅੱਗੇ ਆਪਦੇ ਸਾਲਾਂ ਦੇ ਨਾਂ ਚੱਲਦੀ ਹੋਵੇ ਉਹ ਤਾਂ ਬਾਲੇ ਫਰਸਟ੍ਰੇਟਡ ਹੁੰਦੇ ਨੇ ਜ਼ਿੰਦਗੀ ਤੋਂ। ਸਹੀ ਬਾਤ ਹੈ ਬਈ, ਕਿਉਂਕਿ ਮੇਰੇ ਡੈਡੀ ਨਾਲ ਮੇਰੇ ਡੈਡੀ ਦਾ ਰੀਜ਼ਨ ਤਾਂ ਹੀ ਹੈ ਕਿਉਂਕਿ ਜਿਹੜੇ ਮੇਰੇ ਮਾਮੇ ਸੀ ਉਹ ਤਾਂ ਬਦਮਾਸ਼ ਸੀਗੇ, ਰੇਡੀ ਤੇ ਚੱਲਦੀ ਨਹੀਂ ਉੱਥੇ, ਤੇ ਮੇਰਾ ਫੱਫੜ ਫਿਰ ਰੋਬ ਰੱਖਦਾ ਸੀ, ਤਾਂ ਫਿਰ ਉਹਦਾ ਚੌਧਰ ਦਾ ਲਾਇਸੈਂਸ ਬਣਵਾਉਣਾ। ਫਿਰ ਉਹ ਕੀ ਕਰਦਾ ਸੀ, ਉਹਨੇ ਹੋ ਗਿਆ ਵੀ ਸਾਲਿਆਂ ਕਿ ਨਹੀਂ ਚੱਲ ਰਹੀ ਰਹੀ ਜੀਜਾ ਤੰਗ ਕਰਦਾ, ਫਿਰ ਮੇਰੀ ਗੱਡੀ ਮੇਰੇ ਕਿਨੇ ਘੁਮਾ ਲੈਂਦੀ ਵੀ ਇੱਧਰ ਹੱਥ ਖੜਾ ਕਰਕੇ, ਉਹ ਟੋਟਲੂ ਜਿਹਾ ਲਾ ਕੇ ਸਟੀਅਰਿੰਗ ਇੱਧਰ ਨੂੰ ਵੀ ਇੱਧਰ ਨੂੰ ਅਸਕ ਨਹੀਂ ਹੋ ਲੈਂਦਾ ਮੈਂ। ਮੇਰੇ ਪਾਪੇ ਨੂੰ ਤਾਂ ਐਸੀ ਵੀ ਕੋਈ ਪ੍ਰੋਬਲਮ ਨਹੀਂ ਸੀ, ਉਸਕੀ ਤਾਂ ਸਾਰੀ ਜਗ੍ਹਾ ਚੱਲਦੀ ਤੇ ਤਾਂ ਵੀ ਮੈਨੂੰ ਬੋਰਡ ਆਇਆ ਯਾਰ ਉਹਨੇ, ਤੇਰੇ 'ਚ ਕਮੀ ਹੋਣੀ ਹੈ ਨਾ ਕੋਈ। ਓਏ ਹਾਂ, ਇੱਕ ਹੋਰ ਪ੍ਰੋਬਲਮ ਸੋਲਵ ਹੋ ਗਈ, ਹੁਣ ਘਰ ਦੇ ਹਾਕ ਮਾਰ ਕੇ ਕਹਿੰਦੀ ਨਹੀਂ ਵੀ ਲਾਈਟ ਬੰਦ ਕਰ ਜਾ, 600 ਯੂਨਿਟਾਂ ਫ੍ਰੀ ਨੇ ਤੇ ਭੁਲੇਖੇ ਫਿਰਦਾਂਗਾ, ਇਹ ਪ੍ਰੋਬਲਮ ਤਾਂ ਸੋਲਵ ਕਰਤੀ ਯਾਰ ਮੇਰੇ ਹਰਿਆਣੇ। ਪਹਿਲਾਂ ਤਾਂ ਜੇ ਲਾਈਟ ਬਲਦੀ ਛੱਡ ਕੇ ਤੂੰ ਬਾਹਰ ਗਿਆ, ਗੈਲ ਦੀ ਚੱਪਲ ਆਉਂਦੀ ਸੀ, ਹੁਣ ਵੀ ਮੁੰਡਾ ਲਾਈਟ ਬਲਦੀ ਛੱਡ ਗਿਆ, ਉਹ ਆਈ ਯਾਰ ਯੂਨਿਟ 600 ਫ੍ਰੀ ਹੈ ਹੁਣ। ਮੈਨੂੰ ਬਹੁਤ ਪਰੇਸ਼ਾਨੀ ਹੈ ਯਾਰ, ਮੇਰੇ ਜਿਹੜੀ ਬੋਕ ਵਾਲਾ ਕੱਢਾ ਮੈਂ ਪੱਖਾ ਜੇ ਇਸ ਤਰ੍ਹਾਂ ਚੱਲਦਾ ਛੋੜ ਦੂੰਦਾ ਲਾਈਟ, ਬੁੜਾ ਭਰਾਗਾ ਤੇਰਾ ਬਿੱਲਿਓ ਸਾਲੇ ਕੁੱਤੇ। ਮੈਨੂੰ ਇਹ ਲੱਗਦਾ ਵੀ ਹਰਿਆਣੇ ਚ ਆਮ ਆਦਮੀ ਪਾਰਟੀ ਮੁਫਤ ਬਿਜਲੀ ਚੱਕਰ ਚ ਜਿੱਤ ਜਾਓ। ਚੌਧਰ